ਹੁਣ ਤੱਕ ਤੁਸੀਂ ਨੇ ਜੇਸੀਬੀ ਨੂੰ ਘਰਾਂ ਜਾਂ ਇਮਾਰਤਾਂ ਢਾਉਂਦੇ ਹੋਏ ਅਤੇ ਮਿੱਟੀ ਚੁੱਕਦੇ ਹੋਏ ਦੇਖਿਆ ਹੋਵੇਗਾ, ਪਰ ਜਨਾਬ ਆਹ ਜੇਸੀਬੀ ਜਿਸ ਕੰਮ ਨੂੰ ਕਰਨ ਲੱਗੀ ਹੋਈ ਹੈ ਉਹ ਦੇਖ ਜਾਂ ਸੁਣ ਕੇ ਤੁਸੀਂ ਹੈਰਾਨ ਜ਼ਰੂਰ ਹੋ ਜਾਵੋਗੇ। ਹੁਣ ਦੇਖੋ ਆਹ ਦੁਕਾਨ ਦੇ ਅੱਗੇ ਜਿਹੜੇ ਲੋਕ ਸਮਾਨ ਨੂੰ ਖੋਲ੍ਹਦੇ ਹੋਏ ਨਜ਼ਰ ਆ ਰਹੇ ਨੇ, ਦਰਅਸਲ ਇਹ ਉਹੀ ਸੋਨੇ ਦਾ ਸਮਾਨ ਹੈ ਜਿਸ ਨੂੰ ਬੀਤੀ ਰਾਤ ਆਹ ਦੁਕਾਨ 'ਚੋਂ ਲੁੱਟਿਆ ਗਿਆ ਸੀ ਅਤੇ ਜਿਸ ਨੂੰ ਨਹਿਰ ਵਿੱਚ ਸੁੱਟਿਆ ਗਿਆ ਸੀ, ਜਿਸ ਦੀ ਇੱਕ CCTV ਕੈਮਰੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਇਹ ਨੌਜਵਾਨ ਭੱਜੇ ਜਾਂਦੇ ਨਜ਼ਰ ਆ ਰਹੇ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸੋਨਾ ਅਤੇ ਚਾਂਦੀ ਲੁੱਟਿਆ ਗਿਆ ਤੇ ਖਾਲੀ ਤਿਜੋਰੀਆਂ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ, ਜਿਨ੍ਹਾਂ ਨੂੰ JCB ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਮਾਮਲਾ ਜਲੰਧਰ ਦੇ ਥਾਣਾ ਨੰਬਰ 8 ਅਧੀਨ ਪੈਂਦੇ ਇਲਾਕੇ ਅਤੀਕ ਗਦਾਈਪੁਰ ਦਾ ਹੈ। ਸਰ ਆਪਣਾ ਨਾਂ ਦੱਸ ਦਿਓ। ਅਮਿਤ ਭਾਜੀ। ਕੀ ਹੋਇਆ ਮਾੜਾ ਜਾਣਕਾਰੀ ਦੇ ਦਿਓ। ਭਾਜੀ ਕੱਲ 4 ਵਜੇ, ਅੱਜ ਸਵੇਰੇ 4 ਵਜੇ ਤੋਂ 10 ਵਜੇ ਚੋਰੀ ਹੋ ਗਈ। 1:30 ਵਜੇ ਆਏ ਸੀ ਬੰਦੇ, ਕੈਮਰੇ 'ਚ ਪਤਾ ਲੱਗਿਆ ਕਿ 1:30 ਵਜੇ ਸਾਡੇ ਲੱਗੇ ਹੋਏ ਬੰਦੇ। ਕਿੰਨੇ ਬੰਦੇ ਸੀਗੇ? 7-8 ਬੰਦੇ ਹੈਗੇ ਜੀ। ਦੁਕਾਨ ਦਾ ਨਾਮ ਕੀ ਹੈਗਾ? ਅਮਿਤ ਜਵੈਲਰ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਜਿਹੜੇ ਆ ਜਵੈਲਰੀ? ਅੱਛਾ, ਉਹ ਚੋਰ ਕੀ ਲੈ ਕੇ ਗਏ ਨੇ? ਜਿਹੜੇ ਚੋਰ ਆਏ, ਜਿੰਨੇ ਵੀ ਚੋਰ ਆਏ ਸੀਗੇ, ਉਹ ਪਿੱਛੇ ਅਲਮਾਰੀ ਨਹਿਰ ਦੇ ਵਿੱਚ ਸੱਟ ਗਏ ਨੇ? ਓਕੇ ਜੀ। ਤੁਸੀਂ ਥਾਣੇ ਕੰਪਲੇਂਟ ਕਰਾਈ? ਹਾਂਜੀ, ਥਾਣੇਦਾਰ ਆਏ, ਕਾਹ ਤੁਸੀਂ ਆਏ ਸੀ ਤੇ ਉਦੋਂ ਦੀ ਆਏ 4 ਵਜੇ ਤੇ ਕਿਸੇ ਹੋਰ ਵੀ ਦੁਕਾਨ ਚੋਰੀ ਹੋਈ ਆ? ਹਾਂਜੀ, ਉਹ ਅੱਗੇ ਹੋਈ ਹੈ ਜੀ। ਓਕੇ ਜੀ। ਸਰ ਨਾਂ ਕੀ ਆਪਣਾ? ਮੇਰਾ ਨਾਂ ਦੇਸ਼ਬੰਧੂ। ਸਰ ਦੁਕਾਨ ਦਾ ਨਾਮ ਕੀ ਹੈਗਾ? ਦੁਕਾਨ ਦਾ ਨਾਮ ਹੈਗਾ ਸ਼੍ਰੀ ਨਾਸ਼ ਜਵੈਲਰ। ਓਕੇ, ਕੀ ਹੋਇਆ ਜਾਣਕਾਰੀ ਦੇ ਦਿਓ। ਜਾਣਕਾਰੀ ਇਹ ਵੀ ਇਸ ਦਾ ਰਾਤੀ ਬੰਦ ਕਰਕੇ ਗਏ ਆ, ਸਵੇਰੇ 6 ਵਜੇ ਸਾਨੂੰ ਢਾਬੇ ਵਾਲੇ ਨੇ ਫੋਨ ਕੀਤਾ ਤੁਹਾਡੇ ਤਾਲੇ ਟੁੱਟੇ ਹੋਏ, 6:15 ਅਸੀਂ ਆਏ ਤੇ ਇੱਥੇ ਦੇਖਿਆ ਟੁੱਟੇ, ਪੁਲਿਸ ਵੀ ਆਈ ਸੀਗੀ, ਉਹਨਾਂ ਨੇ ਸਾਰੀ ਫੋਟੋ ਫੋਟੋ ਵਗੈਰਾ ਲਿੱਤੀ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁਕਾਨ ਖੋਲ੍ਹੇ ਨੂੰ? ਅਜੇ ਹੁਣ 1 ਮਹੀਨਾ ਹੀ ਹੋਇਆ ਜੀ। ਓਕੇ, 1 ਮਹੀਨਾ ਹੀ ਹੋਇਆ ਕੋਈ। ਦੁਕਾਨ ਦੇ ਵਿੱਚੋਂ ਕੀ ਚੀਜ਼ਾਂ ਲੈ ਕੇ ਗਏ ਨੇ? 5 ਚਾਂਦੀ ਸੀ, ਪੁਰਾਣੀ ਸੀ, ਨਵੀਂ ਸੀ ਚਾਂਦੀ, ਹਾਂ ਸੋਨੇ ਦੇ ਕੋਕੇ ਸੀ, ਵਾਲੀਆਂ ਸੀ, ਸੋਨਾ ਚੋਰ ਕਿੱਦਾਂ ਆਏ ਹੈਗੇ ਮਾੜਾ ਦੱਸ ਦਿਓ। ਉਹਨਾਂ ਨੇ ਸਰ ਸਾਰਾ ਸ਼ਟਰ ਤੋੜਤਾ? ਅੰਦਰੋਂ ਸਰ ਕੀ ਲੈ ਕੇ ਗਏ ਨੇ? ਸਰ ਉਹ ਦੋ ਚੋਰਾਂ ਨੇ, ਉਹ ਚੋਰਾਂ ਨੇ ਹਨਾ ਵੀ ਦੋ ਅਲਮਾਰੀਆਂ ਜਿਹੜੀਆਂ ਨਹਿਰ ਦੇ ਵਿੱਚ ਵੀ ਸੱਟੀਆਂ ਨੇ, ਤੇ ਉਹ ਅਲਮਾਰੀਆਂ ਦੇ ਵਿੱਚ ਸਾਰਾ ਸਮਾਨ ਲੈ ਗਏ? ਚਾਬੀ ਮੰਗਾਈ ਹੈ। ਦੋ ਦੁਕਾਨਾਂ ਦੇ ਵਿੱਚ ਚੋਰੀ ਹੋਈ ਆ? ਦੋ ਜਵੈਲਰੀ ਦੀ ਦੁਕਾਨਾਂ ਤੇ? ਸ਼੍ਰੀ ਨਾਥ ਉੱਥੇ ਵੀ। ਕੀ ਨਾਮ ਸਰ?
ਸ਼੍ਰੀਨਾਥ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬੀਤੀ ਰਾਤ ਦੋ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਖੈਰ, ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਚੋਰਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।